रिश्ता हो तो दिखाओ, अपनी जिम नहीं वगैरह तो दिखाओ। नहीं अरेस्ट ग्राउंड ऑफ अरेस्ट तो पूछ सकते सर, अफगानिस्तान से नहीं बैठे, कानून तक कानून। मेनू नहीं पढ़ाया, मेनू तो सिर्फ नाम पढ़ाया सुखपाल सिंह करता। धक्का ना करो, अंकारी भगवंत मान जो मेरे नाल बह के सपोर्ट करता सी कुलतार संधवा ते अमन अरोड़ा, उसी एफ आई आर हुण इन्हां नूं मैं दोषी लगन लग गया क्योंकि इन्हां दे कोल होर कुछ है नहीं सीगा। गुरदेव सिंह एक अहम कड़ी आ जिहदा सिद्धा सिद्धा लिंक सुखपाल सिंह खहरा नाल है, और सुखपाल सिंह खहरा दा राइट हैंड सी। 2015 च ओ मैनू टेलीफोन कॉल करन लग गया, मैं उन्हूं कहा भी सगो मैं गुरदेव हुण तू टेलीफोन ना कर, तू आप भी फसेगा तो मैनू भी फसाएगा। पंजाब कांग्रेस दे सीनियर आगू ते पलातो विधायक सुखपाल सिंह खहरा नूं अज सवेरे 6 बजे दे करीब उन्हां दे चंडीगढ़ रिहायश तों गिरफ्तार किया गया। यह गिरफ्तारी चंडीगढ़ पुलिस ने नहीं सगो जलालाबाद पुलिस वालों की है। पुलिस के मुताबिक यह कार्रवाई खहरा खिलाफ 2015 के NDPS मामले तहत की गई है। पुलिस के मुताबिक साल 2015 में जलालाबाद पुलिस ने मार्केट कमेटी ढिलवां के सबका चेयरमैन गुरदेव सिंह समेत 9 व्यक्तियों को गिरफ्तार किया। इन्होंने कब्जे चो 1 किलो तो वधेरे हैरोइन, सोने के बिस्कुट, एक देसी 315 बोर का पिस्तौल, 2 पाकिस्तानी सिम कार्ड से एक टाटा सफारी कार बरामद हुई सी। इस मामले च खहरा का नाम साबका चेयरमैन गुरदेव सिंह नाल कथित संबंधा करके सामने आया सी। खहरा के नाल निजी सुरक्षा अधिकारी, निजी सहायक, यूके निवासी चरणजीत कौर, मेजर सिंह बाजवा नूं भी नामजद किया गया सी। इस मामले च 31 अक्तूबर 2017 नूं फाजिलका की अदालत ने 9 व्यक्तियों नूं दोषी ठहराया सी, जिन्हां नूं पुलिस ने गिरफ्तार भी किया सी। हालांकि साल 2015 च खहरा नूं सुप्रीम कोर्ट ने राहत दित्ती अते सुप्रीम कोर्ट ने 2015 ने ड्रग जब्ती केस विच फाजिलका दी एक अदालत वालों खहरा विरुद्ध समन जारी करन दे हुक्म रद्द कर दिते सन, पर जलालाबाद पुलिस के मुताबिक उन्होंने खहरा खिलाफ सबूत मिल गए हैं, जिस करके हुण उन्हां ते कार्रवाई की जाएगी। इस सारे मामले ते सुखपाल सिंह खहरा ने भी अपनी सफाई दी है, अते नाल ही आम आदमी पार्टी के सीनियर आगू मालविंदर सिंह कंग ने भी खहरा की अज हुई गिरफ्तारी के मामले ते खुल के जानकारी दी है। 15 च ਉਹ ਮੈਨੂੰ ਟੈਲੀਫੋਨ ਕਾਲ ਕਰਨ ਲੱਗ ਗਿਆ, ਮੈਂ ਉਹਨੂੰ ਕਿਹਾ ਵੀ ਸਗੋਂ ਮੈਂ ਗੁਰਦੇਵ ਹੁਣ ਤੂੰ ਟੈਲੀਫੋਨ ਨਾ ਕਰ, ਤੂੰ ਆਪ ਵੀ ਫਸੇਗਾ ਤਾਂ ਮੈਨੂੰ ਵੀ ਫਸਾਏਗਾ। ਸਿਰਫ ਭਰਾਓ ਮੀਡੀਆ ਵਾਲਿਓ ਔਰ ਪੰਜਾਬੀਓ, ਸਿਰਫ ਕਾਲ ਰਿਕਾਰਡ, ਮੈਂ 1.5 ਲੱਖ ਆਦਮੀ ਦਾ ਚੁਣਿਆ ਹੋਇਆ, ਮੈਂ ਸਭ ਦਾ ਫੋਨ ਚੱਕਦਾ ਵਾਂ ਔਰ ਚੱਕੂੰਗਾ ਵੀ। ਸਿਰਫ ਕਾਲ ਦੇ ਆਧਾਰ ਦੇ ਉੱਤੇ ਮੈਨੂੰ NDPS ਵਰਗੇ ਸੀਰੀਅਸ ਜੁਰਮ ਦੇ ਵਿੱਚ ਪਹਿਲਾਂ ਬਾਦਲਾਂ ਨੇ, ਕਿਉਂਕਿ ਆਈ ਵਾਜ਼ ਫਾਈਟਿੰਗ ਦੈਮ, ਫਿਰ ਕੈਪਟਨ ਅਮਰਿੰਦਰ ਸਿੰਘ ਰਾਜ ਵਿੱਚ ਉਹਦਾ ਰਾਣਾ ਗੁਰਜੀਤ ਜਿਹੜਾ ਇਹ ਮੁੱਛੜ ਜਿਹਾ ਹੈਗਾ, ਜਦੋਂ ਇਹਨੂੰ ਮੈਂ ਕਢਾਇਆ ਉਸ ਮਾਈਨਿੰਗ ਵਾਲੇ ਕੇਸ 'ਚੋਂ, ਜੋ ਰੇਤਾ ਬਜਰੀ ਜਿਹੜਾ ਇਹਨੇ ਖਾਨ ਸਾਹਮਣੇ ਤੋਂ 25 ਕਰੋੜ ਰੁਪਈਆ ਬੇਨਾਮੀ ਬੋਲੀ ਦਿੱਤੀ, ਫਿਰ ਕੈਪਟਨ ਅਮਰਿੰਦਰ ਦੇ ਰਾਹੀਂ ਇਹਨਾਂ ਨੇ ਇੱਕ ਸਾਜਿਸ਼ ਦੇ ਤਹਿਤ ਬਕਾਇਦਾ ਪਬਲਿਕ ਪ੍ਰੋਸੀਕਿਊਟਰ ਨੂੰ ਵਰਤ ਕੇ, ਸਰਕਾਰੀ ਅਮਲਾ ਵਰਤ ਕੇ ਕੋਰਟ 'ਚੋਂ ਮੈਨੂੰ ਤਲਬ ਕਰਾ ਲਿਆ। ਇਸੇ FIR 35 'ਚ ਮੈਂ ਲੀਡਰ ਆਫ ਓਪੋਜੀਸ਼ਨ ਸੀਗਾ, ਆ ਜਿਹੜਾ ਭਗਵੰਤ ਮਾਨ ਮੇਰੇ ਨਾਲ ਤਾਂ ਬੈਠਦਾ ਹੁੰਦਾ ਸੀਗਾ, ਮੇਰੀ ਸਪੋਰਟ ਕਰਦਾ ਸੀ ਇਸ FIR ਵਿੱਚ, ਅਮਨ ਅਰੋੜਾ ਮੇਰੇ ਨਾਲ ਬੈਠਦਾ ਸੀ, ਬਲਜਿੰਦਰ ਕੌਰ, ਕੁਲਤਾਰ ਸੰਧਵਾ ਮੇਰੇ ਨਾਲ। ਇਸ FIR ਨੂੰ ਕਹਿੰਦੇ ਸੀ ਝੂਠੀ ਆ, ਔਰ ਫਿਰ ਮੈਨੂੰ ਸੁਪਰੀਮ ਕੋਰਟ ਨੇ ਉਸ ਜਿਹੜਾ ਅਦਾਲਤ ਨੇ ਸਮਨ ਕੀਤਾ ਸੀ 2017 'ਚ, ਇਸੇ FIR 35 'ਚ ਮੇਰੇ ਸਮਨਿੰਗ ਸਟੇਅ ਕਰ ਦਿੱਤੀ। ਸਮਨਿੰਗ ਸਟੇਅ ਰਹੀ ਕਿਉਂਕਿ ਲੋ ਪੁਆਇੰਟ ਸੀਗਾ ਕਿ ਕੀ ਦੂਜਿਆਂ ਨੂੰ ਸਜ਼ਾ ਕਰਨ ਤੋਂ ਬਾਅਦ ਜਿਹੜੇ ਬੰਦੇ ਦਾ FIR 'ਚ ਨਾਂ ਨਹੀਂ ਗਾ, ਚਲਾਨ 'ਚ ਨਾਮ ਨਹੀਂ ਗਾ, ਜਿਹਦੇ 'ਚ ਰਿਕਵਰੀ ਕੋਈ ਨਹੀਂ, ਜਿਹਦਾ ਦੋਸ਼ ਕੋਈ ਨਹੀਂ ਗਾ, ਉਹਨੂੰ ਅਦਾਲਤ ਸਮਨ ਕਰ ਸਕਦੀ ਆ। ਫਿਰ ਸੁਪਰੀਮ ਕੋਰਟ ਨੇ ਪਾਰਟੀਟਿਊਟ ਕੀਤਾ ਇੱਕ ਕੌਨਸਟੀਟਿਊਸ਼ਨਲ ਬੈਂਚ, ਉਸ ਬੈਂਚ ਨੇ ਇਸੇ FIR 35 ਦੇ ਜਿਹੜੀ ਸਮਨਿੰਗ ਸੀ ਫਾਜ਼ਿਲਕਾ ਅਦਾਲਤ ਵੱਲੋਂ ਉਹਨੂੰ ਕੋਸ਼ ਕਰ ਦਿੱਤਾ, ਔਰ ਇਸੇ FIR ਦੇ ਆਧਾਰ 'ਤੇ BJP ਨੇ ਆਪਣਾ ਗੁੱਸਾ ਕੱਢਿਆ, ਕਿਉਂਕਿ ਮੈਂ ਯੁਆਪਾ ਦੇ ਕੇਸ ਲੜਦਾ ਸੀ, ਕਿਸਾਨਾਂ ਦੇ ਅੰਦੋਲਨ ਵਿੱਚ ਹਿੱਸਾ ਲੈਂਦਾ ਸੀ, ਇਸੇ FIR ਨੂੰ ਆਧਾਰ ਬਣਾ ਕੇ ਮੇਰੇ 'ਤੇ ਉਹਨਾਂ ਨੇ PMLA ਦਾ ਕੇਸ ਬਣਾ ਦਿੱਤਾ।
ਹੁਣ ਮੈਂ ਤਾਂ ਹਾਈ ਕੋਰਟ ਗਿਆ ਸੀਗਾ ਕਿ ਜਦ ਮੇਰੀ ਆ ਸਮਨਿੰਗ ਕੋਰਟ ਦੀ ਸਮਨਿੰਗ ਹੀ ਖਤਮ ਹੋ ਗਈ ਆ ਐਫ ਆਈ ਆਰ 35 'ਚ ਅਤੇ ਮੈਂ ਤਾਂ ਹਾਈ ਕੋਰਟ ਗਿਆ ਹਾਂ ਕਿ ਕੁਐਸ਼ ਕਰ ਦਿਓ ਸਾਰਾ ਮਾਮਲਾ ਕੁਐਸ਼ਿੰਗ ਦੀ ਮੇਰੀ 6 ਅਕਤੂਬਰ ਡੇਟ ਲੱਗੀ ਹੋਈ ਆ ਫੋਰ ਸਟੇਇੰਗ ਦ ਪ੍ਰੋਸੀਡਿੰਗਸ ਆਫ ਪੀ ਐੱਮ ਐੱਲ ਏ ਕੋਰਟ ਇੱਧਰੋਂ ਉਸੇ ਐੱਫ ਆਈ ਆਰ 'ਚ ਭਗਵੰਤ ਮਾਨ ਜਦੋਂ ਮੇਰੇ ਨਾਲ ਬਹਿ ਕੇ ਸਪੋਰਟ ਕਰਦਾ ਸੀ ਕੁਲਤਾਰ ਸੰਧਵਾਂ ਅਤੇ ਅਮਨ ਅਰੋੜਾ ਉਸੇ ਐੱਫ ਆਈ ਆਰ 'ਚ ਹੁਣ ਇਹਨਾਂ ਨੂੰ ਮੈਂ ਦੋਸ਼ੀ ਲੱਗਣ ਲੱਗ ਗਿਆ ਕਿਉਂਕਿ ਇਹਨਾਂ ਦੇ ਕੋਲ ਹੋਰ ਕੁਛ ਹੈ ਨਹੀਂ ਸੀਗਾ ਪਹਿਲਾਂ ਜਿਹੜੇ ਪਰਚੇ ਦਰਜ ਕੀਤੇ ਉਹਦੇ 'ਚ ਮੇਰੀ ਐਂਟੀਸਪੇਟਰੀ ਬੇਲ ਹੋ ਗਈ ਅਤੇ ਹੁਣ ਇਹਨਾਂ ਨੇ ਮੈਨੂੰ ਅਰੈਸਟ ਕੀਤਾ ਉਸੇ ਐੱਫ ਆਈ ਆਰ ਔਰ ਸੁਣੋ ਬਿਲਕੁਲ ਇਹੀ ਚਾਰਜਸ ਕਿ ਕਾਲ ਰਿਕਾਰਡ ਸੀ ਜੀ ਡਰੱਗ ਮਨੀ ਸੀ ਜੀ ਸਾਰਾ ਝੂਠੋ ਝੂਠ ਬਣਾ ਕੇ ਇਹੀ ਤਾਂ ਚਲਾਨ ਮੇਰਾ ਪੀ ਡੀ ਦਾ ਵਾ ਇਹੀ 78 ਦਿਨ 80 ਦਿਨ ਮੈਂ ਜੇਲ੍ਹ ਕੱਟੀ ਆ ਔਰ ਹਾਈ ਕੋਰਟ ਦੇ ਜੱਜ ਸਾਹਿਬ ਨੇ ਮੈਨੂੰ ਰੈਗੂਲਰ ਬੇਲ ਗ੍ਰਾਂਟ ਕੀਤੀ ਆ ਇਸੇ ਇਲਜ਼ਾਮ 'ਚ ਕੈਨ ਯੂ ਪਨਿਸ਼ ਅ ਪਰਸਨ ਅਗੇਨ ਐਂਡ ਅਗੇਨ ਅਗੇਨ ਐਂਡ ਅਗੇਨ ਫੋਰ ਦ ਸੇਮ ਕ੍ਰਾਈਮ ਵਨ ਟਾਈਮ ਟੂ ਟਾਈਮ ਥ੍ਰੀ ਟਾਈਮਸ ਆਹ ਸਾਡੇ ਦੇਸ਼ ਦਾ ਇਸ ਵਾਰ ਪੰਜਾਬ ਦੇ ਵਿੱਚ ਗੁੰਡਿਆਂ ਦਾ ਰਾਜ ਬਦਮਾਸ਼ਾਂ ਦਾ ਔਰ ਇਹ ਅੱਜ ਚੱਲ ਰਿਹਾ ਐੱਸ ਆਈ ਟੀ ਦੇ ਮੈਨੂੰ ਅਫਸੋਸ ਲਾਸਟ ਮਿੰਟ ਜੀ ਇੱਕ ਮਿੰਟ ਐੱਸ ਆਈ ਟੀ ਦੇ ਮੈਨੂੰ ਅਫਸੋਸ ਆ ਵਾਟ ਇਜ਼ ਐੱਸ ਆਈ ਟੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਆਹ ਸਵਪਨ ਸ਼ਰਮਾ ਉਹਦਾ ਹੈਗਾ ਇਹਦਾ ਫਰਜ਼ ਨਹੀਂ ਸੀ ਬਣਦਾ ਮੈਂ ਇਲੈਕਟਿਡ ਐੱਮ ਐੱਲ ਏ ਆ ਥਰਾਈਸ ਫਾਰਮਰ ਲੀਡਰ ਆਫ ਆਪੋਜੀਸ਼ਨ ਇਹ ਮੈਨੂੰ ਨੋਟਿਸ ਭੇਜਦਾ ਮੈਂ ਜਾਂਦਾ ਮੇਰੀ ਗੱਲ ਤਾਂ ਸੁਣ ਲੈਂਦਾ ਮੇਰੇ ਸੁਪਰੀਮ ਕੋਰਟ ਦੇ ਆਰਡਰਸ ਤਾਂ ਦੇਖ ਲੈਂਦਾ ਮੇਰੀ ਹਾਈ ਕੋਰਟ ਦੀ ਬੇਲ ਤਾਂ ਦੇਖ ਲੈਂਦਾ ਬਸ ਕਿਸੇ ਤਰੀਕੇ ਨਾਲ ਖੂਨ ਦੇ ਪਿਆਸੇ ਹੋਏ ਹੋਏ ਸੀਗੇ ਲਾਈਕ ਆ ਸੈਡ ਆਮ ਸੈਡਨਡ ਆਫਸਰਸ ਲਾਈਕ ਸਵਪਨ ਸ਼ਰਮਾ ਹੂ ਹੈਵ ਬਿਕਮ ਪੇਡ ਮਰਸਨਰੀਜ਼ ਆਫ ਦਾ ਗਵਰਨਮੈਂਟ ਇਹ ਮੈਨੂੰ ਦੁੱਖ ਇਸ ਗੱਲ ਦਾ ਵਾ ਇਹਨਾਂ ਦਾ ਕੰਮ ਨਹੀਂ ਗਾ ਇਹਨਾਂ ਦਾ ਕੰਮ ਹੈਗਾ ਸੰਵਿਧਾਨ ਤੋਂ ਤਨਖਾਹ ਲੈਂਦੇ ਨੇ ਇਹ ਜਦੋਂ ਮਨੀ ਲਾਂਡਰਿੰਗ ਦੇ ਕੇਸ 'ਚ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਮਦਨ ਤੋਂ ਵੱਧ ਪੈਸੇ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਜਿਹੜੇ ਅਕਾਊਂਟ 'ਚ ਪਾਏ ਗਏ ਔਰ ਉਹਨਾਂ ਨੇ ਇੱਕ ਬਹੁਤ ਖਰਚੀਲਾ ਵਿਆਹ ਵੀ ਕੀਤਾ ਜਦੋਂ ਉਸ ਸਮੇਂ 'ਚ ਪੈਸੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਇਰੈਗੂਲਰਿਟੀਜ਼ ਪਾਈਆਂ ਗਈਆਂ ਔਰ ਜਿਹੜਾ 2015 'ਚ ਐੱਫ ਆਈ ਆਰ ਦਰਜ ਹੁੰਦੀ ਹੈ ਨਸ਼ਾ ਤਸਕਰੀ ਨੂੰ ਲੈ ਕੇ ਉਹ 'ਚ ਗੁਰਦੇਵ ਸਿੰਘ ਮਨਜੀਤ ਸਿੰਘ ਉਹਦਾ ਡਰਾਈਵਰ ਗੁਰਦੇਵ ਸਿੰਘ ਇੱਕ ਅਹਿਮ ਕੜੀ ਆ ਜਿਹਦਾ ਸਿੱਧਾ ਸਿੱਧਾ ਲਿੰਕ ਸੁਖਪਾਲ ਸਿੰਘ ਖਹਿਰਾ ਨਾਲ ਹੈ ਔਰ ਸੁਖਪਾਲ ਸਿੰਘ ਖਹਿਰਾ ਦਾ ਰਾਈਟ ਹੈਂਡ ਸੀ ਉਹਦੇ ਬਿਆਨ ਦੇ ਆਧਾਰ ਤੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਇਨਫੋਰਸਮੈਂਟ ਡਾਇਰੈਕਟੋਰੇਟ ਜਿਹੜਾ ਕਾਰਵਾਈ ਸ਼ੁਰੂ ਕਰਦਾ ਜਿਹਦੇ 'ਚ ਇਹਨਾਂ ਨੂੰ ਅਰੈਸਟ ਵੀ ਕੀਤਾ ਜਾਂਦਾ 2022 'ਚ ਸੁਪਰੀਮ ਕੋਰਟ ਨੇ ਜਦੋਂ ਖਹਿਰਾ ਸਾਹਿਬ ਦੇ ਕੇਸ ਦੀ ਸੁਣਵਾਈ ਕੀਤੀ ਤੇ ਬੇਸ਼ੱਕ ਅੱਜ ਰੌਲਾ ਪਾ ਪਾ ਕੇ ਕਾਂਗਰਸ ਕਹਿ ਰਹੀ ਹੈ ਕਿ ਉਹਨਾਂ ਨੂੰ ਬਰੀ ਕਰਤਾ ਸੀ ਬਰੀ ਨਹੀਂ ਕੀਤਾ ਸੀ ਦਸੰਬਰ 2022 'ਚ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਸੁਖਪਾਲ ਸਿੰਘ ਖਹਿਰਾ ਜਿਹਦੇ ਤੇ ਨਸ਼ਾ ਤਸਕਰੀ ਦੇ ਐਲੀਗੇਸ਼ਨ ਹੈ ਦੋਸ਼ ਹੈ ਉਹਨਾਂ ਤੇ ਕਾਰਵਾਈ ਔਰ ਇਨਵੈਸਟੀਗੇਸ਼ਨ ਕੰਟੀਨਿਊ ਹੋ ਸਕਦੀ ਆ ਬਾਕੀ ਜਿਹੜੇ ਨਾਲ ਕਿਉਂ ਕਿਉਂ ਸੀਗੇ ਗੁਰਦੇਵ ਸਿੰਘ ਮਨਜੀਤ ਸਿੰਘ ਆਦਰਸ਼ 9 ਉਹਨਾਂ ਨੂੰ ਕਨਵਿਕਸ਼ਨ ਹੁੰਦੀ ਹੈ ਇਹ ਮਤਲਬ ਕਿਤੇ ਨਾ ਕਿਤੇ ਕੰਟਰਾਡਿਕਟ ਕੀਤਾ ਜਾ ਰਿਹਾ ਕਾਂਗਰਸ ਵੱਲੋਂ ਕਿਉਂਕਿ ਕੇਸ ਵੀ ਸਾਡੇ ਟਾਈਮ ਦਾ ਨਹੀਂ ਆ ਅਰੈਸਟ ਵੀ ਸੁਖਪਾਲ ਸਿੰਘ ਖਹਿਰਾ ਦੀ ਸਾਡੇ ਟਾਈਮ ਨਹੀਂ ਹੋਈ ਆ ਦੂਸਰੀ ਵਾਰ ਹੋਈ ਆ ਪਹਿਲਾਂ ਕਾਂਗਰਸ ਦੇ ਟਾਈਮ ਹੋ ਚੁੱਕੀ ਆ ਔਰ ਸੁਪਰੀਮ ਕੋਰਟ ਬੜੀ ਸਪਸ਼ਟਤਾ ਨਾਲ ਉਹਨੇ ਕਿਹਾ ਹੈ ਕਿ ਡਰੱਗ ਤਸਕਰੀ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਤੇ ਇਨਵੈਸਟੀਗੇਸ਼ਨ ਫਰਦਰ ਪੰਜਾਬ ਸਰਕਾਰ ਪੰਜਾਬ ਪੁਲਿਸ ਕਰ ਸਕਦੀ ਹੈ ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਪੰਜਾਬ ਦੀ ਸਿਆਸਤ ਵੀ ਭਖਦੀ ਵਿਖਾਈ ਦੇ ਰਹੀ ਹੈ ਤੇ ਖਾਸ ਤੌਰ ਤੇ ਕਾਂਗਰਸ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਖਹਿਰਾ ਦੀ ਗ੍ਰਿਫਤਾਰੀ ਨੂੰ ਲੈ ਕੇ ਕੀਤੀ ਗਈ ਕਾਰਵਾਈ ਤੇ ਸਵਾਲ ਚੁੱਕੇ ਜਾ ਰਹੇ ਹਨ ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ ਪੰਜਾਬ ਟੂਡੇ